हेलो स्टूडेंट्स, आई एम सुखिंदर कौर फ्रॉम डिपार्टमेंट ऑफ इकोनॉमिक्स, GGDST कॉलेज हरियाणा हुशियारपुर। आज का टॉपिक साडा हैगा लुईस मॉडल ऑफ अनलिमिटेड सप्लाई ऑफ लेबर। लुईस प्रोफेसर लुईस का दिता हुआ कंसैप्ट है, और ये उन्होंने की कहा सीगा कि आम करके अंडर डिवेलप कंट्रीज जिहड़ी डिसगाइज्ड अनएम्प्लॉयमेंट पाई जाती। आप लास्ट टॉपिक भी किया डिसगाइज्ड अनएम्प्लॉयमेंट थीस बाय नक्से थीसिस ऑफ डिसगाइज्ड अनएम्प्लॉयमेंट, ये टॉपिक सीगा। और उस भी आप डिसगाइज्ड अनएम्प्लॉयमेंट की कि एग्रीकल्चर सैक्टर के आम करके जिन्ने जरूरी लेबरर्स या वर्करस होंगे वो नालों ज़्यादा लोग कई बार काम करते होंगे, तो जे असी उन्होंने काम तो हटा भी दईए तो भी आउटपुट से कोई फर्क नहीं पैंदा, क्योंकि उन्होंने कुछ एक लेबरर्स इस तरह के होंगे जिन्हों की मार्जिनल प्रोडक्टिविटी जी सिफर के बराबर जीरो के बराबर होंगी है। और अंडर डिवेलप कंट्रीज़ के ही ये वाली प्रॉब्लम जी ज़्यादा पाई जाती है, क्योंकि अंडर डिवेलप कंट्रीज़ के मेन ऑक्यूपेशन है जो एग्रीकल्चर होंगे, और ये प्रॉब्लम जी पाई जाती है बेसिकली एग्रीकल्चरल सैक्टर के जी डिसगाइज्ड अनएम्प्लॉयमेंट की प्रॉब्लम आ, छुपी बेरोज़गारी की प्रॉब्लम आ, ये पाई जाती है। तो हुण प्रोफेसर लुईस का मॉडल आ, लुईस के मॉडल ने भी लुईस ने भी अपने मॉडल के यही कहा कि जिहड़े छुपे बेरोज़गार आ उन्होंने तुसी कैपिटल फॉर्मेशन के तौर पर यूज़ करो। प्रोफेसर लुईस ने अपना यह सिद्धांत दिता सीगा, तो इस सिद्धांत नू लुईस का सिद्धांत भी कह दिता जाता है। और उन्हों का लेख सीगा लुईस डिवेलपमेंट विद अनलिमिटेड सप्लाई ऑफ लेबर, ये उन्होंने ये जी गल की है, उन्होंने की कहा कि अंडर डिवेलप कंट्रीज़ के क्योंकि लेबर तो बहुत ज़्यादा पाई जाती है, तो क्योंकि मेन ऑक्यूपेशन एग्रीकल्चर होंगे इसलिए छुपी बेरोज़गारी पाई जाती है। तो इन देशों के वो कहते हैं कि 5 to 10% ही जी इनवैसटमेंट का रेट हों, GDP की 5-10% ही इनवैसट होंगी है सिर्फ, तो सानू अपनी इकनोमिक डिवेलपमेंट करन दे लई आर्थिक विकास करन दे लई सानू 15-20% है जिहड़ा उहदा निवेश करना जरूरी हुंदा है। और इसलिए इन्हां दे विच क्योंकि इन्हां इकोनमीज़ दे विच इन्हां कंट्रीज़ दे विच लेबर जिहड़ी वो अनलिमिटेड होंगी, क्योंकि पापूलेशन ग्रोथ काफ़ी होंगी है, लेबर जिहड़ी है वो अनलिमिटेड होंगी है, उसका ठीक तरह प्रयोग करके असी निवेश की जिहड़ी दर आ इनवैसटमेंट का जिहड़ा रेट वाधा कर सकते हैं। तो लुईस का जिहड़ा मॉडल है ये कुछ एक अमानतावां ते आधारित आ। सब तो पहली तो मानता यही है कि जी अंडर डिवेलप कंट्रीज़ के डिसगाइज्ड अनएम्प्लॉयमेंट पाई जाती है, छुपी बेरोज़गारी पाई जाती है, तो जो छुपे बेरोज़गार लोग होंगे जो छुपे बेरोज़गार वर्करस या लेबरर्स होंगे उन्हों की मार्जिनल प्रोडक्टिव जीरो के बराबर होंगी है। दूसरा ये जीवन गुजारा मजदूरी पद्धर से मजदूरों की पूर्ति पूर्ण लोचदार होंगी है। जीवन गुजारा मजदूरी पद्धर के सबसिस्टेंस लेब वेजस जितियां जाए थानू अपने गुजारे लायक जी वेज रेट दिता जाता है, तो उसे मजदूरों की जी सप्लाई आ पूरी तरह इलास्टिक होंगी, कभी भी वाधा या घाटा किया जा सकता हों, तो भी मन के चलता वो यह भी मानता लेंदा कि इकोनमी ड्यूलिज्म पाया जाता, मीनस एक साइड से प्राइमरी सैक्टर सबसिस्टेंस सैक्टर जिन्होंने कहें या पिछड़िया सैक्टर कह दें आप, तो दूसरी साइड से कैपिटलिस्टिक सैक्टर दोहरावाद आ, मीनस एक साइड से हाईली मॉडर्न साड़ी इंडस्ट्रीअल सैक्टर आ, एक साइड से हाईली बैकवर्ड एग्रीकल्चरल सैक्टर जिहड़ा वो पाया जाएगा। उस तो बाद ये भी मानता है कि जिहड़ा वेज रेट आ एग्रीकल्चर सैक्टर के घट हों और कैपिटलिस्टिक सैक्टर जिहड़ा वो ज़्यादा हों। एग्रीकल्चर सैक्टर के जस्ट गुजारा जीवन गुजारा वेजस जिहड़ियां मतलब जिन्होंने सबसिस्टेंस वेजस कह देंगे वो होंदियां। उस तो बाद प्रोसैस लुईस मॉडल की, जिस तरह आप पहला भी किया कि प्रोफेसर लुईस ने यह वाला सिद्धांत है जिहड़ा जिहड़ी आप डिस्कशन कर रहे हैं अज्ज लुईस मॉडल ऑफ अनलिमिटेड सप्लाई ऑफ लेबर, ये वाला जिहड़ा टॉपिक आ ये वाला जिहड़ा सिद्धांत है ये जिहड़ा मॉडल है ये अनलिमिटेड सप्लाई ऑफ लेबर जिहड़ी उन्होंने एक एसे आया सीगा इकोनॉमिक डिवेलपमेंट विद अनलिमिटेड सप्लाई ऑफ लेबर के दिता है। और ये उन्होंने ये कहा कि अंडर डेवलप कंट्रीज़ के क्योंकि जनसंख्या ज़्यादा पाई जाती है इसलिए जी वाधू की जनसंख्या जोड़े छुपे बेरोज़गार एग्रीकल्चर मेन ऑक्यूपेशन है छुपे बेरोज़गार पाए जाते हैं। छुपे बेरोज़गार तुम एग्रीकल्चरल सैक्टर मतलब प्राइमरी सैक्टर टू कैपिटलिस्टिक सैक्टर मूव कर सकते हो, पूंजीवादी सैक्टर के मूव करते हो, और वो कहते हैं कि मूवमेंट इन्नी औखी बनी है क्योंकि जोड़े एग्रीकल्चर सैक्टर के जिन्हों की मार्जिनल प्रोडक्टिविटी वर्करस की जीरो आती है उन्होंने तुम्हें शिफ्ट करना है। तो दूसरा यह है कि क्योंकि एग्रीकल्चर सैक्टर के वेज रेट घट है तो इंडस्ट्रीअल सैक्टर के कैपिटलिस्टिक सैक्टर के वाधू है, तो लेबर आसानी इधर उधर चले जाएंगे।
ਔਰ ਉਹ ਕੀ ਕਹਿੰਦੇ ਆ ਕਿ ਉਧਰ ਸਬਸਿਸਟੈਂਸ ਮਿਜਜ਼ ਮਿਲਦੀਆਂ ਐਗਰੀਕਲਚਰ ਸੈਕਟਰ ਦੇ ਵਿੱਚ ਤੇ ਕੈਪੀਟਲ ਕੈਪੀਟਲਿਸਟਿਕ ਸੈਕਟਰ ਦੇ ਵਿੱਚ ਹਮੇਸ਼ਾ ਵੇਜ ਰੇਟ ਜ਼ਿਆਦਾ ਹੁੰਦਾ, ਪਰ ਕਿਉਂਕਿ ਐਗਰੀਕਲਚਰ ਸੈਕਟਰ ਦੇ ਵਿੱਚ ਉਹ ਅਨਪਲਾਈਡ ਹੁੰਦੇ ਆ ਲੋਕ, ਤੇ ਉਹ ਘੱਟ ਰੇਟ ਦੇ ਉੱਤੇ ਵੀ ਇੰਡਸਟਰੀਅਲ ਸੈਕਟਰ ਦੇ ਵਿੱਚ ਕੈਪੀਟਲਿਸਟਿਕ ਸੈਕਟਰ ਦੇ ਵਿੱਚ ਕੰਮ ਕਰਨਗੇ, ਉਹਨਾਂ ਨੂੰ ਕੈਪੀਟਲਿਸਟਿਕ ਸੈਕਟਰ ਦੇ ਵਿੱਚ ਜਿੰਨਾ ਵੇਜ ਰੇਟ ਚੱਲਦਾ ਪਿਆ ਉਹ ਤੋਂ ਥੋੜ੍ਹਾ ਘੱਟ ਰੇਟ ਦੇ ਉੱਤੇ ਉਹਨਾਂ ਨੂੰ ਅਸੀਂ ਕੰਮ 'ਤੇ ਲਗਾ ਸਕਦੇ ਹਾਂ, ਅਤੇ ਜਿਹਦੇ ਨਾਲ ਜਿਹੜਾ ਬਿਜ਼ਨਸਮੈਨ ਆ, ਜਿਹੜਾ ਉੱਦਮੀ ਆ, ਜਿਹੜਾ ਐਂਟਰਪ੍ਰੀਨਿਓਰ ਆ, ਉਹਨੂੰ ਲਾਭ ਮਿਲੇਗਾ, ਅਤੇ ਇਸ ਕਰਕੇ ਉਹਦੀ ਉਹ ਕੈਪੀਟਲ ਫਾਰਮੇਸ਼ਨ ਕਰੇਗਾ, ਅਤੇ ਇੱਕ ਵਾਰ ਕੈਪੀਟਲ ਫਾਰਮੇਸ਼ਨ ਜਦੋਂ ਜਿਹੜੀ ਮਿਲ ਜਾਏਗੀ ਸਟਾਰਟ ਹੋ ਜਾਏਗੀ, ਅਤੇ ਫਿਰ ਸਾਡੀ ਕੈਪੀਟਲ ਸਾਡੀ ਜਿਹੜੀ ਇਕਨੋਮਿਕ ਡਿਵੈਲਪਮੈਂਟ ਦੀ ਪ੍ਰੋਸੈਸ ਆ ਉਹ ਸਟਾਰਟ ਹੋ ਜਾਏਗੀ। ਅਤੇ ਪ੍ਰੋਫੈਸਰ ਲੂਇਸ ਨੇ ਇਹ ਵੀ ਸੁਜੈਸ਼ਨ ਦਿੱਤਾ ਸੀ ਕਿ ਜਿਹੜੀ ਓਪਨ ਇਕਨੋਮੀ ਹੁੰਦੀ ਆ, ਜਦੋਂ ਕਿਸੇ ਦੇਸ਼ ਦੇ ਅੰਤਰਗਤ ਆਰਥਿਕ ਵਿਕਾਸ ਦੀ ਪ੍ਰਕਿਰਿਆ ਦਾ ਅੰਤ ਹੋ ਜਾਂਦਾ, ਕਿਉਂਕਿ ਇਹ ਜਿਹੜੇ ਲਾਭ ਆ ਇਹ ਹਮੇਸ਼ਾ ਨਹੀਂ ਮਿਲਣਗੇ, ਜਿੱਦਾਂ ਕਿ ਬੀਜ ਜਿਸ ਤਰ੍ਹਾਂ ਉਹਨੇ ਕਿਹਾ ਨਾ ਸ਼ੁਰੂ ਦੇ ਵਿੱਚ ਤੁਸੀਂ ਜਿਹੜੇ ਤੁਸੀਂ ਮੂਵ ਕੀਤੇ ਆ, ਜਿਹੜੇ ਤੁਸੀਂ ਸ਼ਿਫਟ ਕੀਤੇ ਐਗਰੀਕਲਚਰ ਟੂ ਇੰਡਸਟਰੀਅਲ ਸੈਕਟਰ ਵਰਕਰਸ, ਕੈਪੀਟਲਿਸਟਿਕ ਸੈਕਟਰ ਦੇ ਵਿੱਚ ਜਿਹੜੇ ਮੂਵ ਕੀਤੇ ਆ ਉਹਨਾਂ ਨੂੰ ਤੁਸੀਂ ਸ਼ੁਰੂ ਦੇ ਵਿੱਚ ਘੱਟ ਰੇਟ ਦਿਓਗੇ, ਪਰ ਹੌਲੀ ਹੌਲੀ ਉਹਨਾਂ ਦੀਆਂ ਵੀ ਯੂਨੀਅਨਸ ਬਣ ਜਾਂਦੀਆਂ ਆ, ਦੈਨ ਤੁਹਾਡਾ ਉਹ ਵੀ ਜ਼ਿਆਦਾ ਵੇਜ ਰੇਟ ਦੀ ਡਿਮਾਂਡ ਕਰਨਗੇ, ਉਹਨਾਂ ਦੀਆਂ ਵੀ ਉੱਧਰ ਸਟੈਂਡਰਡ ਆਫ ਲਿਵਿੰਗ ਇੰਪਰੂਵ ਹੋ ਜਾਏਗਾ, ਉਹਨਾਂ ਦੀਆਂ ਲੋੜਾਂ ਵੱਧ ਜਾਣਗੀਆਂ, ਅਤੇ ਉਹਨਾਂ ਨੂੰ ਫਿਰ ਤੁਹਾਨੂੰ ਹੌਲੀ ਹੌਲੀ ਵਾਧੂ ਵੇਜ ਰੇਟ ਦੇਣਾ ਪਏਗਾ। ਇਸ ਲਈ ਸ਼ੁਰੂ ਸ਼ੁਰੂ 'ਚ ਜਿਹੜਾ ਸਾਨੂੰ ਘੱਟ ਕੋਸਟ ਦੇ ਉੱਤੇ ਘੱਟ ਵੇਜ ਰੇਟ ਦੇ ਉੱਤੇ ਲੇਬਰਰ ਮਿਲਦੇ ਪਏ, ਹੌਲੀ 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 ਤੁਹਾਨੂੰ ਉਹਨਾਂ ਦਾ ਵੇਜ ਰੇਟ ਵਧਾਉਣਾ ਪਏਗਾ, ਸ਼ੁਰੂ 'ਚ ਜਿਹੜਾ ਤੁਹਾਨੂੰ ਬੈਨੀਫਿਟ ਹੁੰਦਾ ਪਿਆ ਹੌਲੀ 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 ਉਹ ਵਾਲੇ ਪ੍ਰੋਫਿਟ ਆ ਜਿਹੜੇ ਉਹ ਖਤਮ ਹੋ ਜਾਣਗੇ, ਅਤੇ ਇੱਕ ਤਰ੍ਹਾਂ ਨਾਲ ਉਹ ਕਹਿੰਦਾ ਕਿ ਜਿਹੜੀ ਉਹੀ ਇਨਵੈਸਟਮੈਂਟ ਕਰਦੇ ਪਏ ਸੀ ਤੁਸੀਂ ਜੋ ਤੁਹਾਨੂੰ ਵਿੱਚੋਂ ਬਚਦਾ ਪਿਆ ਸੀਗਾ ਉਹ ਵੇਜ ਰੇਟ ਵਧਣਗੇ ਅਤੇ ਤੁਹਾਡਾ ਪ੍ਰੋਫਿਟ ਘਟੂਗਾ ਅਤੇ ਅਲਟੀਮੇਟਲੀ ਤੁਹਾਨੂੰ ਉਨਾ ਹੀ ਵੇਜ ਰੇਟ ਦੇਣਾ ਪਏਗਾ ਫਿਰ ਜਿੰਨਾ ਤੁਸੀਂ ਸ਼ੁਰੂ ਦੇ ਵਿੱਚ ਕੈਪੀਟਲਿਸਟਿਕ ਸੈਕਟਰ ਦੇ ਵਿੱਚ ਦਿੰਦੇ ਸੀ। ਇਹਦੇ ਨਾਲ ਇਹ ਹੋਏਗਾ ਕਿ ਫਿਰ ਜਿਹੜੀ ਇਹ ਪ੍ਰੋਸੈਸ ਸਟਾਰਟ ਹੋਈ ਸੀ ਇਹਦਾ ਐਂਡ ਹੋ ਜਾਏਗਾ, ਅਤੇ ਫਿਰ ਇਹਦੇ ਸੁਝਾਅ ਲਈ ਉਹਨਾਂ ਨੇ ਇਹ ਕੀਤਾ ਕਿ ਸਾਨੂੰ ਕਿਰਤੀਆਂ ਦੀ ਮਾਈਗ੍ਰੇਸ਼ਨ ਕਰ ਦੇਣੀ ਚਾਹੀਦੀ ਆ, ਇਸ ਨਾਲ ਪੂੰਜੀਵਾਦੀ ਕਿਰਤੀ ਪੂੰਜੀਵਾਦੀ ਮਜ਼ਦੂਰੀ ਤੋਂ ਘੱਟ ਕੰਮ ਕਰਨ ਨੂੰ ਤਿਆਰ ਹੋਣਗੇ, ਅਤੇ ਦੂਸਰਾ ਉਹਨਾਂ ਨੇ ਇਹ ਵੀ ਉਪਾਅ ਦਿੱਤਾ ਸੀਗਾ ਕਿ ਸਾਨੂੰ ਕੈਪੀਟਲ ਹੈ ਜਿਹੜੀ ਫੋਰਨ ਕੰਟਰੀਜ਼ ਤੋਂ ਨਿਰਯਾਤ ਕਰ ਲੈਣੀ ਚਾਹੀਦੀ ਆ, ਇਹ ਵੀ ਪਾ ਦਿੱਤਾ ਸੀ ਕਿ ਅਲਬਿਕਸ ਦੇਸ਼ਾਂ ਨੂੰ ਅੰਡਰ ਡਿਵੈਲਪ ਕੰਟਰੀਜ਼ ਨੂੰ ਪੂੰਜੀ ਦਾ ਨਿਰਯਾਤ ਕੀਤਾ ਜਾਵੇ, ਇਸ ਦੇ ਸਿੱਟੇ ਵਜੋਂ ਜਿਹੜੀ ਪੂੰਜੀ ਦੀ ਕਮੀ ਦੇ ਕਰਕੇ ਕਿਰਤੀਆਂ ਦੀ ਮੰਗ ਘੱਟ ਹੋ ਜਾਂਦੀ ਆ, ਅਤੇ ਉਹ ਘੱਟ ਮਜ਼ਦੂਰੀ 'ਤੇ ਕੰਮ ਕਰਨ ਨੂੰ ਤਿਆਰ ਹੋ ਜਾਣਗੇ। ਮੀਨਸ ਕਿ ਜਿਹੜੀ ਜੇ ਤੁਹਾਡੇ ਕੋਲ ਵਾਧੂ ਕੈਪੀਟਲ ਆ ਫਿਰ ਉਹਦਾ ਤੁਸੀਂ ਐਕਸਪੋਰਟ ਕਰ ਦਿਓ, ਜਦੋਂ ਤੁਸੀਂ ਐਕਸਪੋਰਟ ਕਰ ਦੋਗੇ ਤਾਂ ਬਿਨਾਂ ਸ਼ੱਕ ਤੁਹਾਡੀ ਜਦੋਂ ਕੈਪੀਟਲ ਜਾਜੂਗੀ ਤਾਂ ਲੇਬਰਰਸ ਦੀ ਜਿਹੜੀ ਡਿਮਾਂਡ ਘੱਟ ਜੂਗੀ, ਜਦੋਂ ਡਿਮਾਂਡ ਘਟੂਗੀ ਤਾਂ ਘੱਟ ਵੇਜ ਰੇਟ ਦੇ ਉੱਤੇ ਦੁਬਾਰਾ ਕੰਮ ਕਰਨ ਨੂੰ ਤਿਆਰ ਹੋ ਜਾਣਗੇ। ਅਤੇ ਦੂਸਰਾ ਉਹਨੇ ਇਹ ਵੀ ਜਿਹੜਾ ਸੁਝਾਵ ਦਿੱਤਾ ਆ ਕਿ ਜੇ ਫਿਰ ਵੀ ਤੁਹਾਨੂੰ ਲੱਗਿਆ ਕਿ ਇਕਨੋਮਿਕ ਡਿਵੈਲਪਮੈਂਟ ਗਰੋਮਿੰਗ ਪ੍ਰੋਸੈਸ ਜਿਹੜੀ ਆ ਉਹ ਰੁਕਦੀ ਪਈ ਆ, ਕੈਪੀਟਲ ਫਾਰਮੇਸ਼ਨ ਘੱਟਦੀ ਪਈ ਆ, ਤਾਂ ਤੁਸੀਂ ਬੈਂਕ ਤੋਂ ਵੀ ਹੈਲਪ ਲੈ ਸਕਦੇ ਹੋ, ਪਰ ਬਿਨਾਂ ਸ਼ੱਕ ਜਦੋਂ ਤੁਸੀਂ ਬੈਂਕ ਤੋਂ ਫਾਈਨੈਂਸ਼ੀਅਲ ਹੈਲਪ ਲੈਂਦੇ ਹੋ ਤਾਂ ਉਹਦੇ ਨਾਲ ਇਨਫਲੇਸ਼ਨ ਹੋ ਸਕਦੀ ਆ, ਇਸ ਲਈ ਉਹਦੇ ਤੋਂ ਬਚਣ ਦੇ ਲਈ ਤੁਹਾਨੂੰ ਤਰੀਕੇ ਅਪਣਾਉਣੇ ਪੈਣਗੇ, ਪਰ ਇਸ ਤਰ੍ਹਾਂ ਤੁਸੀਂ ਬੈਂਕ ਦੀ ਹੈਲਪ ਲੈ ਕੇ ਇਕਨੋਮਿਕ ਡਿਵੈਲਪਮੈਂਟ ਜ਼ਰੂਰ ਕਰ ਸਕਦੇ ਹਾਂ, ਇਨਵੈਸਟਮੈਂਟ ਦੇ ਵਿੱਚ ਵਾਧਾ ਕਰਕੇ ਇਕਨੋਮਿਕ ਡਿਵੈਲਪਮੈਂਟ ਦੀ ਪ੍ਰੋਸੈਸ ਸਟਾਰਟ ਕਰ ਸਕਦੇ ਹਾਂ। ਉਸ ਤੋਂ ਬਾਅਦ ਉਹਨਾਂ ਨੇ ਫੀਚਰਸ ਦਿੱਤੇ ਆ, ਫੀਚਰਸ ਦੇ ਵਿੱਚ ਪ੍ਰੋਫੈਸਰ ਲੂਇਸ ਨੇ ਫਿਰ ਜਿਹੜਾ ਇਹੀ ਐਕਸਪਲੇਨ ਕੀਤਾ ਹੈ ਕਿ ਤੁਸੀਂ ਕਿਸ ਤਰ੍ਹਾਂ ਅਨਲਿਮਿਟਡ ਸਪਲਾਈ ਆਫ ਲੇਬਰ ਜਿਹੜੀ ਤੁਹਾਡੇ ਅੰਡਰ ਡਿਵੈਲਪ ਕੰਟਰੀਜ਼ ਵਿੱਚ ਪਾਈ ਜਾਂਦੀ ਹੈ ਉਸ ਦਾ ਕਿਸ ਤਰ੍ਹਾਂ ਜਿਹੜਾ ਬੈਸਟ ਯੂਜ਼ ਤੁਸੀਂ ਕਰ ਸਕਦੇ ਹੋ ਐਜ਼ ਐਨ ਇਨਵੈਸਟਮੈਂਟ। ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਕਿਹਾ ਕਿ ਕਿਰਤੀਆਂ ਦਾ ਮੋਬਲਾਈਜੇਸ਼ਨ ਕਰੋ, ਉਹਨਾਂ ਦਾ ਇਕੱਠ ਕਰੋ, ਫਿਰ ਕਿਉਂਕਿ ਉਹ ਐਗਰੀਕਲਚਰ ਸੈਕਟਰ ਦੇ ਵਿੱਚ ਸਬਸਿਸਟੈਂਸ ਸੈਕਟਰ ਜਿਸਨੂੰ ਅਸੀਂ ਕਹਿੰਦੇ ਹਾਂ ਉੱਥੇ ਜਿਹੜੇ ਉਹ ਡਿਸਗਾਈਜ਼ਡ ਅਨਪਲਾਈਡ ਫਾਈਂਡ ਆਊਟ ਕਰਕੇ ਜਿਨ੍ਹਾਂ ਦੀ ਮਾਰਜਨਲ ਪ੍ਰੋਡਕਟੀਵਿਟੀ ਉੱਥੇ ਜ਼ੀਰੋ ਆਉਂਦੀ ਪਈ ਆ, ਉਹਨਾਂ ਨੂੰ ਤੁਸੀਂ ਪੂੰਜੀਵਾਦੀ ਸੈਕਟਰ ਦੇ ਵਿੱਚ ਭੇਜ ਦਿਓ। ਪੂੰਜੀਵਾਦੀ ਸੈਕਟਰ ਦੇ ਵਿੱਚ ਉਹਨਾਂ ਨੂੰ ਇਹ ਵੀ ਕਿਹਾ ਕਿ ਜਿਹੜੇ ਵੀਮੈਨ ਵਰਕਰਸ ਹੈਗੇ ਆ, ਲੇਡੀਜ਼ ਵਰਕਰਸ ਹੈਗੇ ਆ, ਉਹਨਾਂ ਨੂੰ ਵੀ ਉੱਥੇ ਕੰਮ ਦਿੱਤਾ ਜਾਵੇ, ਔਰ ਦੇਸ਼ ਦੀ ਜਨਸੰਖਿਆ ਵਧਣ ਦੇ ਕਾਰਨ ਕਿਰਤ ਸ਼ਕਤੀ 'ਚ ਵਾਧਾ ਹੋ ਜਾਏਗਾ ਅਤੇ ਉਸਨੂੰ ਪੂੰਜੀਵਾਦੀ ਖੇਤਰ ਦੇ ਵਿੱਚ ਰੁਜ਼ਗਾਰ ਦਿੱਤਾ ਜਾਵੇ। ਮੀਨਜ਼ ਇੱਕ ਤਾਂ ਜਿਹੜੇ ਐਗਰੀਕਲਚਰ ਸੈਕਟਰ ਤੋਂ ਤੁਸੀਂ ਮੂਵ ਕੀਤੇ ਉਹਨਾਂ ਨੂੰ ਕੰਮ ਦਿਓ, ਫਿਰ ਲੇਡੀਜ਼ ਨੂੰ ਵੀ ਕੰਮ ਦਿਓ, ਅਤੇ ਫਿਰ ਜਦੋਂ ਬਿਨਾਂ ਸ਼ੱਕ ਜਿਹੜੀ ਤੁਹਾਡੀ ਪਾਪੂਲੇਸ਼ਨ ਵਧੂਗੀ ਤਾਂ ਉਹਦੇ ਨਾਲ ਵੀ ਤੁਹਾਡੀ ਲੇਬਰ ਫੋਰਸ ਵਧੂਗੀ, ਉਹਨੂੰ ਵੀ ਇੰਡਸਟਰੀਅਲ ਸੈਕਟਰ ਦੇ ਵਿੱਚ ਕੈਪੀਟਲਿਸਟਿਕ ਸੈਕਟਰ ਦੇ ਵਿੱਚ ਹੀ ਕੰਮ ਦਿੱਤਾ ਜਾਵੇ। ਅਤੇ ਪਰ ਇਹ ਜਿਹੜੇ ਵੀ ਲੇਬਰਰ ਉਹਨੇ ਮੂਵ ਕੀਤੇ ਆ, ਚਾਹੇ ਉਹ ਐਗਰੀਕਲਚਰ ਸੈਕਟਰ ਤੋਂ ਮੂਵ ਕੀਤੇ ਆ, ਚਾਹੇ ਲੇਡੀ ਜਿਹੜੇ ਵੀਮਨ ਵਰਕਰਸ ਆ ਉਹਨਾਂ ਦੀ ਗੱਲ ਕੀਤੀ ਆ, ਜਾਂ ਜਿਹੜੇ ਆ ਪਾਪੂਲੇਸ਼ਨ ਵਾਧਾ ਹੋਣ ਅਤੇ ਜਿਹੜੇ ਲੇਬਰਸ ਦੀ ਮਾਤਰਾ ਲੇਬਰਰਸ ਦੀ ਜਿਹੜੀ ਜਨਸੰਖਿਆ ਵੱਧਦੀ ਆ, ਲੇਬਰਰਸ ਜਿਹੜੇ ਵੱਧਦੇ ਆ ਉਹ ਸਾਰੇ ਅਨਸਕਿਲਡ ਹੁੰਦੇ ਆ, ਅਤੇ ਪੂੰਜੀਵਾਦੀ ਸੈਕਟਰ ਆ ਜਿਹੜਾ ਕੈਪੀਟਲਿਸਟਿਕ ਸੈਕਟਰ ਆ ਉਹਦੇ ਵਿੱਚ ਸਾਨੂੰ ਸਕਿਲਡ ਲੇਬਰਰਸ ਦੀ ਲੋੜ ਹੋਏਗੀ, ਇਸ ਲਈ ਉਹਨਾਂ ਦੀ ਟ੍ਰੇਨਿੰਗ ਜਿਹੜੀ ਆ ਉਹਦੀ ਵਿਵਸਥਾ ਕੀਤੀ ਜਾਵੇ।
ਤੇ ਕੈਪੀਟਲਿਸਟਿਕ ਸਰਪਲਸ, ਕੈਪੀਟਲਿਸਟ ਸਰਪਲਸ ਫਿਰ ਜਿੱਦਾਂ ਉਹਨਾਂ ਨੇ ਕਿਹਾ ਹੀ ਸੀਗਾ ਕਿ ਤੁਸੀਂ ਲੇਬਰਰਸ ਜਿਹੜੇ ਐਗਰੀਕਲਚਰ ਸੈਕਟਰ ਤੋਂ ਮੂਵ ਕੀਤੇ ਉਹਨਾਂ ਨੂੰ ਘੱਟ ਰੇਟ ਦੇ ਉੱਤੇ ਵੀ ਘੱਟ ਵੇਜ ਰੇਟ ਦੇ ਉੱਤੇ ਜਿਹੜਾ ਐਗਰੀਕਲਚਰ 'ਚ ਐਕਚੁਅਲੀ ਬੇਸਿਕਲੀ ਚੱਲਦਾ ਪਿਆ ਉਹਦੇ ਬਰਾਬਰ ਵੀ ਜੇ ਦੇ ਦੋਗੇ ਨਾ ਵੇਜ ਰੇਟ 'ਤੇ ਉਹ ਕੰਮ ਕਰਨ ਨੂੰ ਤਿਆਰ ਹੋ ਜਾਣਗੇ ਅਤੇ ਇਹਦੇ ਨਾਲ ਇਹ ਹੋਏਗਾ ਕਿ ਫਿਰ ਤੁਹਾਨੂੰ ਕੈਪੀਟਲਿਸਟਿਕ ਸਰਪਲਸ ਹੋਏਗਾ ਬਿਨਾਂ ਸ਼ੱਕ। ਤੁਸੀਂ ਮੰਨ ਲਓ ਆਪਾਂ ਮੰਨ ਲਈਏ ਕਿ ਐਗਰੀਕਲਚਰ ਸੈਕਟਰ ਦੇ ਵਿੱਚ 200 ਪਰ ਡੇ ਚੱਲਦਾ ਪਿਆ ਔਰ ਇੰਡਸਟਰੀਅਲ ਸੈਕਟਰ 'ਚ 400 ਪਰ ਡੇ ਚੱਲਦਾ ਪਿਆ, ਵੈਸੇ ਡਬਲ ਦਾ ਫਰਕ ਨਹੀਂ ਹੁੰਦਾ, ਮੰਨ ਲਓ 300 ਪਰ ਡੇ ਚੱਲਦਾ ਪਿਆ, 200 ਐਗਰੀਕਲਚਰ ਸੈਕਟਰ ਅਤੇ 300 ਇੰਡਸਟਰੀਅਲ ਸੈਕਟਰ, ਅਤੇ ਤੁਸੀਂ ਜਿਹੜੇ ਐਗਰੀਕਲਚਰ ਸੈਕਟਰ ਤੋਂ ਮੂਵ ਕਰੋਗੇ ਉਹਨਾਂ ਨੂੰ 220 ਵੀ ਦੇ ਦੋਗੇ ਤਾਂ ਵੀ ਉਹ ਕੰਮ ਕਰਨ ਨੂੰ ਤਿਆਰ ਹੋ ਜਾਣਗੇ। ਪਰ ਦੇਖੋ ਐਗਰੀਕਲਚਰ ਸੈਕਟਰ ਦੇ ਵਿੱਚੋਂ ਜਿਹੜੇ ਗਏ ਆ ਉਹਨਾਂ ਨੂੰ ਤੁਸੀਂ 220 ਰੁਪੀਜ਼ ਮੰਨ ਲਓ ਦਿੰਦੇ ਪਏ ਆ ਅਤੇ ਇੰਡਸਟਰੀਅਲ ਸੈਕਟਰ ਦੇ ਵਿੱਚ ਵੈਸੇ 300 ਹੈ ਅਤੇ 80 ਰੁਪੀਜ਼ ਇੱਥੇ ਤੁਹਾਡਾ ਸਰਪਲਸ ਹੈ, ਉਸ ਸਰਪਲਸ ਨੂੰ ਤੁਸੀਂ ਇਨਵੈਸਟ ਕਰ ਸਕਦੇ ਹੋ ਅਤੇ ਇਹਦੇ ਨਾਲ ਤੁਹਾਡੀ ਜਿਹੜੀ ਡਿਵੈਲਪਮੈਂਟ ਪ੍ਰੋਸੈਸ ਆ ਉਹ ਸ਼ੁਰੂ ਹੋ ਜਾਏਗੀ, ਉਹ ਸਰਪਲਸ ਹੋਏਗਾ ਤੁਹਾਡਾ ਅਤੇ ਪ੍ਰੋਸੈਸ ਜਿਹੜੀ ਸ਼ੁਰੂ ਹੋ ਜਾਏਗੀ। ਪਰ ਇਹ ਸਰਪਲਸ ਲਗਾਤਾਰ ਘੱਟਦਾ ਜਾਂਦਾ, ਘਟੇ ਡਾਇਗਰਾਮ ਦੇ ਥਰੂ ਸਮਝਾਇਆ ਉਹਨਾਂ ਨੇ, ਕਹਿੰਦੇ ਕਿ ਓ ਐਕਸ ਦੇ ਉੱਤੇ ਤੁਸੀਂ ਨੰਬਰ ਆਫ ਲੇਬਰਰਸ ਲਏ ਆ ਅਤੇ ਓ ਵਾਈ ਦੇ ਉੱਤੇ ਨੰਬਰ ਵੇਜ ਰੇਟ ਲਿਆ, ਅਤੇ ਐਸ ਐਸ ਜਿਹੜੀ ਆ ਉਹ ਸਬਸਿਸਟੈਂਸ ਵੇਜ ਰੇਟ ਆ ਜਿਹੜਾ ਐਗਰੀਕਲਚਰਲ ਸੈਕਟਰ ਦੇ ਵਿੱਚ ਚੱਲਦਾ ਆ, ਔਰ WW ਵੇਜ ਰੇਟ ਆ ਜਿਹੜਾ ਉਹ ਪੂੰਜੀਵਾਦੀ ਜਿਹੜਾ ਕੈਪੀਟਲਿਸਟਿਕ ਸੈਕਟਰ ਦੇ ਵਿੱਚ ਚੱਲਦਾ। ਜਿੱਦਾਂ ਆਪਾਂ ਕਿਹਾ ਹੀ ਆ ਕਿ ਐਗਰੀਕਲਚਰ ਸੈਕਟਰ ਦੇ ਵਿੱਚ ਵੇਜ ਰੇਟ ਘੱਟ ਹੁੰਦਾ, ਇੰਡਸਟਰੀਅਲ ਸੈਕਟਰ ਦੇ ਵਿੱਚ ਜ਼ਿਆਦਾ ਹੁੰਦਾ। MP1 MP2 ਅਤੇ MP3 ਜਿਹੜੀਆਂ ਹੈਗੀਆਂ ਇਹ ਤੁਹਾਡੀਆਂ ਮਾਰਜਨਲ ਪ੍ਰੋਡਕਟੀਵਿਟੀ ਕਰਵਜ਼ ਆ ਲੇਬਰ ਦੀਆਂ। ਸ਼ੁਰੂ ਦੇ ਵਿੱਚ ਜੇ ਤੁਸੀਂ ਓ ਐਮ ਵਰਕਰਸ ਨੂੰ ਕੰਮ 'ਤੇ ਲਗਾਉਂਦੇ ਆ ਦੇਖੋ ਓ ਐਮ ਵਰਕਰਸ ਕੰਮ 'ਤੇ ਲਗਾ ਕੇ ਤੁਸੀਂ OWBM ਜਿਹੜੀ ਆ ਅਸਮਾਦ ਉਤਪਾਦਕਤਾ ਹੋਏਗੀ। ਇਸ ਲਈ ਤੁਹਾਨੂੰ OM ਕਿਰਤੀਆਂ ਨੂੰ ਰੁਜ਼ਗਾਰ ਦੇਣ ਦੇ ਲਈ ਉੱਦਮੀ ਨੂੰ ਕੀ ਮਿਲਦਾ ਪਿਆ, OABM ਜਿਹੜਾ ਉਹਨੂੰ ਰੈਵਨਿਊ ਹੁੰਦੀ ਪਈ ਆ, ਉਹਨੂੰ ਪ੍ਰੋਫਿਟ ਜੋ ਹੁੰਦਾ ਪਿਆ, ਅਤੇ ਉਹਦੇ ਵਿੱਚ ਉਹ ਪੇ ਕਿੰਨਾ ਕਰਦਾ ਪਿਆ, OWBM ਅਤੇ WAB ਜਿਹੜਾ ਪਾਰਟ ਆ WAB ਇਹ ਉਹਦਾ ਸਰਪਲਸ ਆ, ਇਹ ਸਰਪਲਸ ਨੂੰ ਉਹ ਇਨਵੈਸਟ ਕਰੂਗਾ, ਦੈਨ ਉਹਦੇ ਨਾਲ ਕਿਰਤੀਆਂ ਦੀ ਮੰਗ ਹੋਰ ਵੱਧ ਜਾਏਗੀ, ON ਹੋ ਜਾਏਗੀ। ਜਦੋਂ ON ਲੇਬਰਰਸ ਨੂੰ ਤੁਸੀਂ ਕੰਮ 'ਤੇ ਲਗਾਓਗੇ ਤੁਹਾਡਾ WCD ਜਿਹੜਾ ਆ ਤੁਹਾਡਾ ਫਿਰ ਸਰਪਲਸ ਹੋ ਜਾਏਗਾ। WCD ਨੂੰ ਜਦੋਂ ਫਿਰ ਉਸ ਨੂੰ ਇਨਵੈਸਟਮੈਂਟ ਕੀਤਾ ਜਾਏਗਾ, ਫਿਰ WEF ਜਿਹੜਾ ਤੁਹਾਡਾ ਜਦੋਂ ਤੁਸੀਂ OP ਵਰਕਰਸ ਨੂੰ ਕੰਮ 'ਤੇ ਲਗਾ ਲਓਗੇ ਤਾਂ ਤੁਹਾਡਾ ਜਿਹੜਾ ਸਰਪਲਸ ਆ ਉਹ ਹੋ ਜਾਏਗਾ। ਇਸ ਤਰ੍ਹਾਂ ਜਿਹੜਾ ਆ ਤੁਸੀਂ ਇਸ ਸਰਪਲਸ ਨੂੰ ਅੱਗੇ ਤੋਂ ਅੱਗੇ ਇਨਵੈਸਟ ਕਰਦੇ ਜਾਂਦੇ ਹੋ ਔਰ ਇਸ 'ਤੇ ਕਰ ਸਿੱਟੇ ਵਜੋਂ ਫਿਰ ਤੁਹਾਡੀ ਇਕਨੋਮਿਕ ਡਿਵੈਲਪਮੈਂਟ ਜਿਹੜੀ ਸ਼ੁਰੂ ਹੋ ਜਾਏਗੀ। ਫਿਰ ਉਹਨੇ ਇਹ ਵੀ ਕਿਹਾ ਸੀਗਾ ਕਿ ਜੇ ਇਹ ਪ੍ਰੋਸੈਸ ਜੇ ਐਂਡ ਹੋ ਜਾਏ, ਮਤਲਬ ਜਿਹੜਾ ਸਰਪਲਸ ਮਿਲਦਾ ਪਿਆ ਲਗਾਤਾਰ ਘਟੇ, ਅਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀਗਾ ਤੁਸੀਂ ਕੈਪੀਟਲ ਫੋਰਮੇਸ਼ਨ ਜਿਹੜੀ ਆ ਉਹ ਬੈਂਕਾਂ ਦੇ ਥਰੂ ਵੀ ਕਰ ਸਕਦੇ ਹਾਂ, ਬੈਂਕਾਂ ਨੂੰ ਵੀ ਅਪਰੋਚ ਕੀਤਾ ਜਾ ਸਕਦਾ, ਉਹਨਾਂ ਤੋਂ ਫਾਈਨੈਂਸ਼ੀਅਲ ਅਸਿਸਟੈਂਸ ਲੈ ਕੇ ਵੀ ਇਨਵੈਸਟਮੈਂਟ ਕੀਤੀ ਜਾ ਸਕਦੀ ਆ। ਪਰ ਫਿਰ ਵੀ ਉਹਨਾਂ ਨੇ ਕਿਹਾ ਕਿ ਜੇ ਤੁਹਾਨੂੰ ਲੱਗੇ ਕਿ ਜਿਹੜੀ ਪ੍ਰੋਸੈਸ ਆ ਇਹਦਾ ਐਂਡ ਹੁੰਦਾ ਪਿਆ ਅਤੇ ਪੂਰਨ ਰੁਜ਼ਗਾਰ ਦੀ ਸਥਿਤੀ ਜੇ ਬਣ ਜਾਂਦੀ, ਉਸਦੇ ਪਿੱਛੋਂ ਮਜ਼ਦੂਰਾਂ ਦੀ ਮੰਗ ਵੱਧਦੀ ਹੈ ਤਾਂ ਮਜ਼ਦੂਰੀ ਦੀ ਦਰ ਵੱਧ ਜਾਏਗੀ ਅਤੇ ਹੌਲੀ ਹੌਲੀ ਕੈਪੀਟਲਿਸਟਿਕ ਸਰਪਲਸ ਆ ਜਿਹੜਾ ਉਹ ਵੀ ਖਤਮ ਹੋ ਜਾਏਗਾ ਔਰ ਫਿਰ ਸਬਸਿਸਟੈਂਸ ਵੇਜਸ ਆ ਜਿਹੜੀਆਂ ਜਿਹੜਾ ਤੁਹਾਡਾ ਐਗਰੀਕਲਚਰਲ ਸੈਕਟਰ ਸੀ ਬਿਨਾਂ ਸ਼ੱਕ ਉਹਦੇ ਵਿੱਚ ਵੀ ਇੰਪਰੂਵਮੈਂਟ ਆ ਜਾਏਗੀ। ਜੇ ਤੁਹਾਡਾ ਇੰਡਸਟਰੀਅਲ ਸੈਕਟਰ ਇੰਪਰੂਵ ਹੋਏਗਾ ਤੁਹਾਡੇ ਐਗਰੀਕਲਚਰਲ ਸੈਕਟਰ ਦੇ ਵਿੱਚ ਵੀ ਮਾਡਰਨਾਈਜੇਸ਼ਨ ਆ ਜਾਏਗੀ, ਉਹਦੇ ਵਿੱਚ ਵੀ ਨਿਊ ਟੈਕਨੀਕਸ ਆਫ ਪ੍ਰੋਡਕਸ਼ਨ ਆ ਜਾਣਗੀਆਂ ਅਤੇ ਉਸਦੇ ਫਲਸਰੂਪ ਵੱਧ ਮਜ਼ਦੂਰੀ ਦੀ ਮੰਗ ਕਰਨਗੇ ਲੇਬਰਰਸ ਉੱਥੇ ਵੀ ਅਤੇ ਇੰਡਸਟਰੀਅਲ ਸੈਕਟਰ ਦੇ ਵਿੱਚ ਵੀ ਉਹ ਵੱਧ ਮਜ਼ਦੂਰੀ ਦੀ ਮੰਗ ਕਰਨਗੇ ਕਿਉਂਕਿ ਟ੍ਰੇਡ ਯੂਨੀਅਨਸ ਵਗੈਰਾ ਜਿਹੜੀਆਂ ਆ ਜਾਣਗੀਆਂ, ਇਹਦੇ ਨਾਲ ਸਰਪਲਸ ਘੱਟ ਜਾਣਗੇ ਔਰ ਜਦੋਂ ਸਰਪਲਸ ਘੱਟ ਜਾਣਗੇ ਤਾਂ ਤੁਹਾਡੀ ਗਰੋਥ ਪ੍ਰੋਸੈਸ ਆ ਜਿਹੜੀ ਉਹਦਾ ਐਂਡ ਹੋ ਸਕਦਾ ਆ। ਉਹਦੇ ਲਈ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਓਪਨ ਇਕਾਨਮੀ ਰੱਖੋ, ਓਪਨ ਇਕਾਨਮੀ ਰੱਖੋਗੇ ਤਾਂ ਇੱਕ ਤਾਂ ਤੁਸੀਂ ਲੇਬਰ ਨੂੰ ਮਾਈਗ੍ਰੇਟ ਕਰਵਾ ਸਕਦੇ ਹਾਂ ਅਤੇ ਦੂਸਰਾ ਆਪਣੀ ਜਿਹੜੀ ਤੁਹਾਡੀ ਕੈਪੀਟਲ ਆ ਉਹਦਾ ਤੁਸੀਂ ਐਕਸਪੋਰਟ ਕਰ ਸਕਦੇ ਹਾਂ। ਜਦੋਂ ਤੁਸੀਂ ਲੇਬਰ ਦਾ ਮਾਈਗ੍ਰੇਸ਼ਨ ਕਰੋਗੇ ਜਾਂ ਫਿਰ ਆਪਣੀ ਕੈਪੀਟਲ ਦਾ ਐਕਸਪੋਰਟ ਕਰੋਗੇ ਲੇਬਰ ਨੂੰ ਮਾਈਗ੍ਰੇਟ ਕਰੋਗੇ ਤਾਂ ਬਿਨਾਂ ਸ਼ੱਕ ਜਿਹੜੇ ਨਵੇਂ ਲੇਬਰ ਜਾਣਗੇ ਉਹ ਘੱਟ ਰੇਟ ਦੇ ਉੱਪਰ ਕੰਮ ਕਰਨ ਨੂੰ ਤਿਆਰ ਹੋ ਜਾਣਗੇ। ਅਤੇ ਜੇ ਤੁਸੀਂ ਆਪਣੀ ਕੈਪੀਟਲ ਦਾ ਐਕਸਪੋਰਟ ਕਰ ਦੋਗੇ, ਜੇ ਤੁਸੀਂ ਆਪਣੀ ਕੈਪੀਟਲ ਨੂੰ ਐਕਸਪੋਰਟ ਕਰ ਦੋਗੇ ਤਾਂ ਉਹਦੇ ਨਾਲ ਕੀ ਹੋਏਗਾ ਕਿ ਇੱਧਰ ਕੈਪੀਟਲ ਦੀ ਆਪਣੀ ਕੰਟਰੀ ਦੇ ਵਿੱਚ ਕਮੀ ਹੋਣ ਦੇ ਕਰਕੇ ਲੇਬਰਸ ਦੀ ਡਿਮਾਂਡ ਘਟੂਗੀ, ਜੇ ਲੇਬਰਸ ਦੀ ਡਿਮਾਂਡ ਘਟੂਗੀ ਤਾਂ ਬਿਨਾਂ ਸ਼ੱਕ ਉਹ ਘੱਟ ਵੇਜ ਰੇਟ ਦੇ ਉੱਤੇ ਵੀ ਕੰਮ ਕਰਨ ਨੂੰ ਤਿਆਰ ਹੋ ਜਾਣਗੇ। ਪਰ ਇਸ ਮਾਡਲ ਦੀਆਂ ਕੁਝ ਇੱਕ ਆਲੋਚਨਾਵਾਂ ਆ, ਇਹਨੂੰ ਕ੍ਰਿਟੀਸਾਈਜ਼ ਕੀਤਾ ਜਾਂਦਾ। ਸਭ ਤੋਂ ਪਹਿਲਾਂ ਤਾਂ ਇਹ ਆ ਕਿ ਲਿਮਿਟਡ ਸਕੋਪ ਆ ਇਹਦੇ ਵਿੱਚ, ਬਸ ਉਹਨਾਂ ਨੇ ਇਹੀ ਕਿਹਾ ਜੀ ਕਿ ਬਸ ਡਿਸਗਾਈਜ਼ਡ ਅਨਪਲਾਇਮੈਂਟ ਆ ਉਹਨੂੰ ਐਜ਼ ਐਨ ਇਨਵੈਸਟਮੈਂਟ ਆ ਯੂਜ਼ ਕਰਨਾ ਉਹ ਕਿਸ ਤਰ੍ਹਾਂ ਕਰ ਸਕਦੇ ਆ। ਪਰ ਬਹੁਤ ਸਾਰੇ ਅੰਡਰ ਡਿਵੈਲਪ ਕੰਟਰੀਜ਼ ਲਾਈਕ ਦੱਖਣੀ ਅਫਰੀਕਾ ਜਾਂ ਲੈਟਿਨ ਅਮੈਰੀਕਾ ਵਰਗੇ ਕੰਟਰੀਜ਼ ਵੀ ਆ ਜਿਨ੍ਹਾਂ ਦੇ ਵਿੱਚ ਅਨਲਿਮਿਟਡ ਸਪਲਾਈ ਆਫ ਲੇਬਰ ਨਹੀਂ ਆ,
उस तो बाद मोबिलिटी ऑफ लेबर इज नॉट ईजी, जिस तरह उन्हें कहता कि एग्रीकल्चरल सैक्टर टू सबसिस्टेंस सैक्टर टू कैपिटलिस्ट सैक्टर तुम मूव कर दो वर्करस नूं, इह मूवमेंट इन्नी सौखी नहीं हुंदी। लोग अपनी भाषा के नाल, लोग अपनी जगह के नाल, लोग अपने कल्चर के नाल, लोग अपने पिंडा के नाल, लोग अपने खेतों के नाल इदां जुड़े हुंदे आ कि बहुत जल्दी वो मूव करना पसंद नहीं करते। उस तो बाद कंसिस्ट कॉन्सटेंट सबसिस्टेंस वेज इज़ नॉट पॉसीबल, ये भी मानता उचित नहीं है कि जीवन निर्वाह च मिलने वाली मजदूरी जीवन निर्वाह के बराबर स्थिर रहेगी। जरूरी नहीं है कि एग्रीकल्चर सैक्टर जो तुम वेज रेट देंदे पे से कॉन्सटेंट ही रहा, वो भी चेंज होंगी है। लैक ऑफ स्किल्ड वर्करस, फिर यही है कि जो एग्रीकल्चर सैक्टर के वर्कर तुम मूव करने को कहते हो वह मूवमेंट इन्नी आसान थोड़ी होएगी, वह क्योंकि एग्रीकल्चर सैक्टर के वर्कर तो स्किल्ड नहीं होने, तो इंडस्ट्री से तुम्हें स्किल्ड वर्करस की लड़ है। उस तो बाद फिर सू एंटरप्रेन्योर्स भी तो चाहिए है, एंटरप्रेन्योर्स की कमी भी अंडर डिवेलप कंट्रीज पाई जाती है। उस तो बाद इनवैसटमेंट मल्टीप्लायर इज़ नॉट ऑपरेटिव, तो उन्होंने ये भी नहीं दसिया कि इन्नी इनवैसटमेंट करेंगे तो आउटपुट के इंपलायमेंट जनरेशन कि जी चेंज आऊगी। उस तो बाद मार्जिनल प्रोडक्टिविटी इज़ नॉट जीरो, फिर यह भी है कि मान लो असी कह तो दें कि 20 वर्करस आप काम से लगाए हैं, जिस छे वर्करस एग्रीकल्चर सैक्टर से हटा भी दईए तो 14 वर्करस के नाल भी आप सेम आउटपुट है जी प्राप्त कर सकते हैं। पर यह फाइंड आउट करना कि 6 वर्करस आ जोड़े डिसगाइज आ कि, क्योंकि किसी की मार्जिनल प्रोडक्टिविटी जीरो तो होएगी नहीं, थोड़ी बहुत तक सब की होएगी। तो अगला इनफ्लेशन इज़ नॉट सैल्फ लिक्विडिटी सॉरी अनइक्वल डिस्ट्रीब्यूशन। कुछ नैट्स ने इस मॉडल की यह भी आलोचना की कि मॉडल है जो धन की असमान वंड को उत्साहित करता, जरूरी नहीं है इकोनॉमिक डिवेलपमेंट के लिए धन की असमान वंड ही की जाए। उस तो बाद इनफ्लेशन इज़ नॉट सैल्फ लिक्विडिटिंग, जिस तरह उन्होंने कहा कि तुम फाइनैशियल हैल्प के लिए बैंकों भी अप्रोच कर सकते हो, बैंक भी थोड़ी फाइनैशियल हैल्प कर सकते हैं, क्रैडिट क्रिएट कर सकते हैं, बिना शक वो इनफ्लेशन होएगी। तो इनफ्लेशन अपने आप खत्म होने वाली, अपने आप ठीक होने वाली एक प्रोसैस आ, पर उन्होंने कहा कि इनफ्लेशन सैल्फ लिक्विडिटिंग नहीं होंगी। उस तो बाद नगलैक्ट ऑफ एग्रीकल्चरल डिमांड, फिर उन्होंने ये भी नहीं दसिया कि एग्रीकल्चरल सैक्टर दी अपने सिद्धांत लुईस ने सिद्धांत की कुल मंग की निखेधी की गई है। लुईस के सिद्धांत की धारणा यह है कि पूंजीवादी खेत्र राही जिन्ना भी उत्पादन होंदा वो जां तां पूंजीवादी खेत्र च उपयोग कर लिया जाता जां उसका एक्सपोर्ट कर दिता जाता, पर असल दे विच ये है कि उन्होंने एग्रीकल्चर सैक्टर दे विच भी यूज़ किया जाता। सेविंग इज़ नॉट डन ओनली बाय द कैपिटलिस्टिक सैक्टर, तो यह भी जरूरी नहीं है कि सेविंग सिर्फ कैपिटलिस्टिक सैक्टर ही करता, सेविंग जी उन्हें कैपिटल सरप्लस की गल की है कि कैपिटल सरप्लस सिर्फ एग्रीकल्चर सैक्टर ही करता, कैपिटल सरप्लस है जोड़ा वो कैपिटलिस्टिक सैक्टर ही नहीं करता, सिर्फ वो एग्रीकल्चरल सैक्टर भी करता, तो आम लोग भी करते हैं। इसलिए यदि धारणा कि कैपिटलिस्टिक सैक्टर के सिर्फ कैपिटलिस्ट जोड़े है जो पूंजीवादी आ उ सेविंग करते हैं जो इनवैसटमेंट करते हैं, य धारणा भी उसकी गलत है। इस आलोचना मैं इस सिद्धांत दी, इस सिद्धांत कंप्लीट हूँ। थैंक यू सो मच। कल आप नवा टॉपिक